ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਹੁਸ਼ਿਆਰਪੁਰ ਵਿੱਚ ਲੁੱਟਾਂ ਦੀਆਂ ਵਾਰਦਾਤਾਂ ਅਤੇ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਸ਼ਿਆਰਪੁਰ ਦੇ ਮੁਹੱਲਾ ਮੁੱਲਾਵਾੜੀ ਵਿੱਚ ਪਿਛਲੇ 10 ਦਿਨਾਂ 'ਚ 6 ਚੋਰੀਆਂ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਹਨ। ਬੀਤੀ ਰਾਤ ਫਿਰ ਚੋਰਾਂ ਨੇ ਇੱਕ ਹੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਨੇ ਡਾਇਮੰਡ ਕਲੈਕਸ਼ਨ ਦੀ ਸਾਰੀ ਦੁਕਾਨ ਹੀ ਸਾਫ਼ ਕਰ ਦਿੱਤੀ। ਦੁਕਾਨ ਦੇ ਮਾਲਕ ਨੇ ਦੱਸਿਆ ਹੈ ਕਿ ਉਸਦੀ ਦੁਕਾਨ ਵਿੱਚ 2.5-2 ਲੱਖ ਦਾ ਕੱਪੜਾ ਸੀ। ਰਾਤ ਨੂੰ ਉਹ ਦੁਕਾਨ ਬੰਦ ਕਰਕੇ ਘਰ ਚਲਾ ਗਿਆ ਸੀ ਅਤੇ ਜਦੋਂ ਸਵੇਰੇ ਉਸ ਨੂੰ ਕਿਸੇ ਨੇ ਚੋਰੀ ਦੀ ਸੂਚਨਾ ਦਿੱਤੀ ਤਾਂ ਉਹ ਤੁਰੰਤ ਦੁਕਾਨ 'ਤੇ ਪਹੁੰਚਿਆ ਤਾਂ ਸਾਰੀ ਦੁਕਾਨ ਹੀ ਖਾਲੀ ਸੀ, ਜਿਸ ਸੰਬੰਧੀ ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 8 ਵਜੇ ਗਏ, 8:30 ਵਜੇ ਸਵੇਰੇ ਆਉਂਦੇ ਨੂੰ ਬੰਦੇ ਨੇ ਦੱਸਿਆ ਵੀ ਚੋਰੀ ਹੋਈ ਹੈ ਤਾਂ ਆਏ ਦੁਕਾਨ 'ਤੇ। ਕਿੰਨਾ ਕੁ ਤੁਹਾਡੀ ਦੁਕਾਨ 'ਚ ਮਾਲ ਸੀਗਾ? ਸੀਗਾ ਇੱਕ ਘੱਟੋ ਘੱਟ 1.5-2 ਲੱਖ ਦਾ ਮਾਲ ਤਾਂ ਸੀਗਾ ਹੀ ਸੀਗਾ ਨਾ ਸਾਂਝੇ ਨਾਲ। ਤੇ ਹੋਰ ਵੀ ਕੋਈ ਵਾਰਦਾਤਾਂ ਇੱਥੇ ਹੋਈਆਂ ਜਿਹੜੀਆਂ? ਕੋਈ ਹੋਰ ਵੀ ਇੱਥੇ ਚੋਰੀਆਂ ਹੋਈਆਂ ਜਿਹੜੇ ਤੁਸੀਂ? ਹਾਂਜੀ, ਪਹਿਲਾਂ ਹੋਈਆਂ, ਠੇਕੇ ਠੁਕੇ ਤੇ ਹੋਈ ਆ ਮੁੱਲਾਵਾੜੀ 'ਚ। ਹਾਂਜੀ, ਨਾਲ ਹੀ ਦਬਾਓ ਘੰਟੀ ਦਾ ਬਟਨ।